ਆਉਂਦੇ ਦਿਨੀ ਸਿਟੀ ਸਰੀ ਲੋਕਲ ਬਾਡੀਜ਼ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਸਰੀ ਸਕੂਲ ਡਿਸਟ੍ਰਿਕਟ ਟਰਸਟੀ ਦੀ ਚੋਣ ਵੀ ਇਹਦੇ ਨਾਲ ਹੀ ਹੋਵੇਗੀ। ਸਕੂਲ ਡਿਸਟ੍ਰਿਕਟ ਟਰਸਟੀਜ਼ ਵਾਸਤੇ ਵੱਖ-ਵੱਖ ਸਲੇਟਾਂ ਦਾ ਐਲਾਨ ਹੋ ਰਿਹਾ ਹੈ। ਡਾਕਟਰ ਬਲਬੀਰ ਗੁਰਮ ਨੇ ਆਪਣੀ ਸਲੇਟ ਦਾ ਐਲਾਨ ਕਰਨ ਵਾਸਤੇ ਇੱਕ ਵਿਸ਼ੇਸ਼ ਸਮਾਗਮ ਕੀਤਾ। ਇਹ ਸਲੇਟ ਨਾਨ ਪੋਲੀਟੀਕਲ ਹੋਵੇਗੀ। ਇਸ ਫੰਕਸ਼ਨ ਦੌਰਾਨ ਇੱਕ ਮੁਲਾਕਾਤ ਦੌਰਾਨ ਉਹਨਾਂ ਨੇ ਉਹਨਾਂ ਮੁੱਦਿਆਂ 'ਤੇ ਚਾਨਣਾ ਪਾਇਆ ਜਿਹੜੇ ਮੁੱਦੇ ਉਹਨਾਂ ਦੀ ਤਰਜੀਹਾਂ ਵਿੱਚ ਨੇ। ਸਾਡੇ ਨਾਲ ਨੇ ਜੀ ਬਲਬੀਰ ਗੁਰਮ ਜੀ, ਜੋ ਸਰੀ ਸਕੂਲ ਟਰਸਟੀਜ਼ ਦੀ ਸਰੀ ਸਕੂਲ ਡਿਸਟ੍ਰਿਕਟ ਟਰਸਟੀਜ਼ ਦੀ ਇਲੈਕਸ਼ਨ ਲੜਨ ਜਾ ਰਹੇ ਨੇ ਤੇ ਉਹਨਾਂ ਦੀ ਟੀਮ ਦੀ ਅਗਵਾਈ ਕਰ ਰਹੇ ਨੇ, ਆਪਣੀ ਟੀਮ ਦੀ, ਜਿਹਦੇ 6 ਮੈਂਬਰ ਨੇ। ਇਹ ਟੀਮ ਨਾਨ ਪੋਲੀਟੀਕਲ ਹੈ, ਬਿਨਾਂ ਰਾਜਨੀਤੀ ਨਾਲ ਕਿਸੇ ਦੇ ਨਾਲ ਵੀ ਦਲਗਤ ਹੋਏ। ਆਪਾਂ ਜਾਣਦੇ ਹਾਂ ਇਹ ਕਿਸ ਇਸ਼ੂ ਨੂੰ ਲੈ ਕੇ ਇਲੈਕਸ਼ਨ ਲੜਨ ਜਾ ਰਹੇ ਨੇ ਤੇ ਕੀ ਇਹਨਾਂ ਦੇ ਮਨ 'ਚ ਆਉਣ ਵਾਲੇ ਟਾਈਮ ਵਾਸਤੇ ਸੁਪਨੇ ਛੁਪੇ ਹੋਏ ਨੇ। ਬਲਬੀਰ ਜੀ, ਕੀ ਤਰਜੀਹਾਂ ਰਹਿਣਗੀਆਂ ਤੁਹਾਡੀਆਂ, ਕੀ ਪ੍ਰੈਫਰੈਂਸ ਨੇ ਆਉਣ ਵਾਲੇ ਦਿਨਾਂ ਜੋ ਤੁਸੀਂ ਕਰਨ ਜਾ ਰਹੇ ਹੋ? ਸੋ ਸਾਡਾ ਹੈਗਾ ਆ ਕਿ ਅਸੀਂ ਸਾਡਾ ਪਹਿਲਾਂ ਤਾਂ 9 ਟੀਮ ਸਰੀ ਸਕੂਲਸ ਲਿਖਿਆ ਆ। ਇਹਦਾ ਇੰਗਲਿਸ਼ ਵਿੱਚ ਹੁੰਦਾ ਆ ਟੁਗੇਦਰ ਐਵਰੀਵਨ ਅਚੀਵਸ ਮੋਰ। ਸੋ ਅਸੀਂ ਕਹਿੰਦੇ ਆ ਅਸੀਂ ਸਾਰੇ ਇਕੱਠੇ ਹੋ ਕੇ ਸਾਰੀ ਕਮਿਊਨਿਟੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਨਾਲ ਲੈ ਕੇ ਤਾਂ ਅਸੀਂ ਅਕਾਂਪਲਿਸ਼ ਕਰ ਸਕਦੇ ਹਾਂ ਚੇਂਜ। ਸੋ ਚੇਂਜ ਚਾਹੀਦਾ ਆ ਕਿ ਜਿੱਥੇ ਵੀ ਕੋਈ ਵੀ ਨਿਆਣਾ ਇੱਥੇ ਹੋਵੇ ਸਕੂਲ ਡਿਸਟ੍ਰਿਕਟ ਦੇ ਵਿੱਚ, ਉਹਨੂੰ ਕੋਸ਼ਿਸ਼ ਕਰੀਏ ਕਿ ਕਿੱਦਾਂ ਵੀ ਅਸੀਂ ਉਹਦੇ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰ ਸਕਦੇ ਹਾਂ। ਜਿਵੇਂ ਕੁਝ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਆ ਪਿਛਲੇ ਦਿਨੀ, ਤੇ ਉਹਨਾਂ ਨੇ ਆਵਾਜ਼ ਉਠਾਈ ਆ ਕਿ ਸਕੂਲਾਂ ਦੇ ਨੇੜੇ ਡਰੱਗ ਪੈਡਲਰ ਜਿਹੜੇ ਆ ਉਹ ਘੁੰਮਦੇ ਰਹਿੰਦੇ ਆ, ਬੱਚਿਆਂ ਨੂੰ ਡਰੱਗ ਦੇ ਰਹੇ। ਇਸ ਨਾਲ ਨਜਿੱਠਣ ਵਾਸਤੇ ਤੁਸੀਂ ਕੀ ਕਰੋ? ਸੋ ਇਹ ਜਿਹੜਾ ਸਕੂਲ ਪ੍ਰੋਬਲਮ ਹੈਗਾ ਆ ਡਰੱਗਸ ਦਾ, ਇਹਦੇ ਰੂਟ ਕਾਜ਼ ਕਾਫੀ ਹੁੰਦੇ ਆ ਕਿ ਬੱਚੇ ਡਰੱਗਸ ਵੱਲ ਨੂੰ ਕਾਹਤੇ ਹੁੰਦੇ ਆ। ਇੱਕ ਤਾਂ ਹੈਗਾ ਆ ਕਿ ਉਹਨਾਂ ਨੂੰ ਹੁੰਦਾ ਨਹੀਂ ਕਿ ਬਿਲੋਂਗਿੰਗ ਹੈਗਾ ਆ, ਉਹ ਫੀਲ ਨਹੀਂ ਕਰਦੇ ਕਿ ਉਹ ਕਿਸੇ ਦੇ ਨਾਲ ਬਿਲੋਂਗ ਕਰਦੇ, ਉਹ ਆਊਟ ਫੀਲ ਕਰਦੇ ਆ। ਸੋ ਜੇ ਵੀ ਅਸੀਂ ਉਹਨਾਂ ਨੂੰ ਪ੍ਰੋਗਰਾਮਿੰਗ ਕਰ ਸਕਦੇ ਹਾਂ ਪ੍ਰੀਵੈਂਸ਼ਨ ਦੀ, ਕਿ ਜਿੱਥੇ ਉਹ ਫੀਲ ਕਰਨ ਕਿ ਹਾਂਜੀ ਸਾਰੇ ਸਾਡੇ ਨਾਲ ਆ, ਇਹ ਸਾਡੀ ਟੀਮ ਆ, ਬੇਸ਼ੱਕ ਕਲਾਸਰੂਮ ਆ, ਬੇਸ਼ੱਕ ਟੀਚਰ ਨਾਲ ਆ, ਜਿਹੜਾ ਵੀ ਹੈਗਾ ਆ ਹੈ ਨਾ, ਉਹ ਫਿਰ ਜੇ ਉਹ ਬਿਲੋਂਗ ਫੀਲ ਕਰਦੇ ਆ ਫਿਰ ਉਹ ਡਰੱਗਸ ਵੱਲ ਨੂੰ ਨਹੀਂ ਹੁੰਦੇ। ਉਹ ਜਿਹੜੇ ਡਰੱਗ ਡੀਲਰਸ ਆ ਉਹਨਾਂ ਨਿਆਣਿਆਂ ਕੋਲ ਆਉਂਦੇ ਆ ਕਿ ਜਿਹੜੇ ਇਕੱਲੇ ਰਹਿੰਦੇ ਆ, ਜਾਂ ਉਹਨਾਂ ਨੂੰ ਲੱਗਦਾ ਆ ਕਿ ਇਹਨਾਂ ਦੇ ਫਰੈਂਡਸ ਹੈ ਨਹੀਂ, ਉਹ ਇਹਨਾਂ ਨਾਲ ਕੋਈ ਸੋਸ਼ਲਾਈਜ਼ ਨਹੀਂ ਕਰਦਾ। ਪਰ ਜੇ ਆਪਾਂ ਪ੍ਰੋਬਲਮ ਉਹ ਫਿਕਸ ਕਰ ਦਈਏ ਕਿ ਜਿੱਥੇ ਹਰੇਕ ਨਿਆਣਾ ਫੀਲ ਕਰਦਾ ਆ ਕਿ ਉਹ ਬਿਲੋਂਗ ਕਰਦਾ ਆ, ਕਿ ਸਕੂਲ ਉਹਦਾ ਆ, ਉਹਦੀ ਸਾਰੇ ਮਦਦ ਕਰਦੇ ਆ, ਤਾਂ ਜੇ ਉਹਦੇ ਨਾਲ ਬੰਦੇ ਖੇਲਣ ਨੂੰ ਵੀ ਹੈਗੇ ਆ ਹੋਰ ਬੱਚੇ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਉਹਨਾਂ ਨੂੰ ਬਾਕੀ ਦੇ ਸੁਣਦੇ ਵੀ ਆ, ਫਿਰ ਉਹ ਡਰੱਗਸ ਵੱਲ ਨੂੰ ਬਹੁਤ ਘੱਟ ਹੁੰਦੇ ਆ। ਸੋ ਇਹ ਸਾਡਾ ਪ੍ਰੀਵੈਂਸ਼ਨ ਦਾ ਅਪਰੋਚ ਆ। ਇਹ ਹੈਲਥ ਕੇਅਰ ਵੱਲੋਂ ਅਸੀਂ 2 ਹੈਗੇ ਆ, ਦਪਿੰਦਰ ਸਰਨ ਤਾਂ ਮੈਂ ਜਿਹੜੇ ਰਜਿਸਟਰਡ ਨਰਸ ਆ। ਸੋ ਸਾਨੂੰ ਇਸ ਹੈਲਥ ਕੇਅਰ ਪ੍ਰੀਵੈਂਸ਼ਨ ਬਾਰੇ ਬਹੁਤ ਆ। ਤਾਂ ਬਾਕੀ ਟੀਮ ਮੈਂਬਰਸ ਨੂੰ ਵੀ ਦੇਖਿਆ ਆ, ਉਹਨਾਂ ਦੀ ਐਕਸਪੀਰੀਅੰਸ ਹੈਗੀ ਆ ਕਿ ਜਦੋਂ ਅਸੀਂ ਐਡਵੋਕੇਟ ਕਰੀਦਾ ਆ ਫੰਡਿੰਗ ਲਈ, ਵਿਚ ਅਸੀਂ ਜ਼ਰੂਰ ਕਰਾਂਗੇ ਫੰਡਿੰਗ ਲਈ ਵੀ ਐਡਵੋਕੇਟ, ਪਰ ਪ੍ਰੋਬਲਮ ਇਹ ਪੈਂਦੀ ਆ ਕਿ ਗਵਰਨਮੈਂਟ ਕਹਿ ਦਿੰਦੀ ਆ ਕਿ ਸਾਡੇ ਕੋਲ ਹੋਰ ਪੈਸੇ ਹੈ ਨਹੀਂ, ਆਹੀ ਆ ਤੁਹਾਡੇ ਕੋਲ ਪੈਸੇ। ਸੋ ਜੇ ਅਸੀਂ ਇਹ ਪ੍ਰੋਬਲਮ ਸੋਲਵ ਕਰਨੀ ਆ, ਸਾਨੂੰ ਪ੍ਰੀਵੈਂਸ਼ਨ ਕਰਨਾ ਪੈਣਾ ਆ ਕਿ ਜਦੋਂ ਵੀ ਸਕੂਲ ਪ੍ਰਬੰਧ ਵਾਸਤੇ ਚੰਗੇ ਪ੍ਰਬੰਧ ਲਈ ਗਵਰਨਮੈਂਟ ਪੈਸੇ ਹੋਰ ਦੇਣ ਨੂੰ ਤਿਆਰ ਨਹੀਂ। ਇਹ ਹੁਣ ਸਾਨੂੰ ਪਤਾ ਲੱਗੂਗਾ ਜਦੋਂ ਅਸੀਂ ਬਣੇ ਬੋਰਡ ਸਕੂਲ ਟਰਸਟੀਜ਼, ਉਦੋਂ ਅਸੀਂ ਦੇਖ ਸਕਦੇ ਹਾਂ ਕਿ ਬਜਟ ਕਿੰਨੀਆਂ ਤਾਂ ਹੁਣ ਵੀ ਪਤਾ ਆ, ਪਰ ਕਿੱਥੇ ਕਿੱਥੇ ਪੈਸੇ ਖਰਚ ਹੋ ਰਹੇ ਆ, ਸ਼ਾਇਦ ਅਸੀਂ ਉਹਦੇ 'ਚ ਦੇਖ ਕੇ ਵੀ ਜਿਹੜੀ ਫੰਡਿੰਗ ਆ ਉਹਨੂੰ ਰੀਡਾਇਰੈਕਟ ਕਰ ਸਕਦੇ ਹਾਂ ਕਿ ਕਿੱਧਰ ਨੂੰ ਜਾਵੇ। ਸੋ ਪ੍ਰਾਇਓਰਟੀਜ਼ ਸਾਨੂੰ ਡਿਸਾਈਡ ਕਰਨਾ ਪੈਣਾ ਆ, ਪਰ ਅਸੀਂ ਇਕੱਲੇ ਨਹੀਂ ਡਿਸਾਈਡ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਕਮਿਊਨਿਟੀ ਦੇ ਨਾਲ ਰਲ ਕੇ ਜਦੋਂ ਸਾਨੂੰ ਪਤਾ ਲੱਗਾ ਕਿ ਪੈਸੇ ਕਿੱਧਰ ਨੂੰ ਜਾਂਦੇ ਆ, ਅਸੀਂ ਬਹੁਤ ਟਰਾਂਸਪੇਰੈਂਟ ਹੋਵਾਂਗੇ, ਦੱਸੂਗੇ ਕਿ ਕਿੱਥੇ ਕਿੱਥੇ ਪੈਸੇ ਜਾਂਦੇ ਆ। ਸੋ ਉਸ ਹਿਸਾਬ ਨਾਲ ਫਿਰ ਅਸੀਂ ਡਿਸੀਜ਼ਨ ਬਣਾਉਂਗੇ ਕਿ ਕਿੱਥੇ ਜਾਣੇ ਆ।
ਉਹ ਤੋਂ ਬਾਅਦ ਆਪਾਂ ਕਮਿਊਨਿਟੀ ਨੂੰ ਦੱਸਾਂਗੇ, ਫੁੱਲ ਰਿਪੋਰਟਿੰਗ ਕਰਾਂਗੇ ਕਿ ਆਹ ਸਾਡਾ ਸਿਚੁਏਸ਼ਨ ਆ। ਜੇ ਆਪਾਂ ਨੂੰ ਫੰਡਿੰਗ ਲਈ ਗਵਰਨਮੈਂਟ ਨੂੰ ਐਡਵੋਕੇਟ ਕਰਨਾ ਪੈਣਾ ਆ, ਫਿਰ ਸਾਨੂੰ ਸਾਰਿਆਂ ਨੂੰ ਨਾਲ ਰਲ ਕੇ ਕਰਨਾ ਪੈਣਾ ਆ, ਬਿਕਾਜ਼ ਗਵਰਨਮੈਂਟ ਕਿਸੇ ਇੱਕ ਸਕੂਲ ਬੋਰਡ ਨੂੰ ਇੱਦਾਂ ਨਹੀਂ ਪੈਸੇ ਦੇਣੇ ਜੇ ਕਮਿਊਨਿਟੀ ਨਾਲ ਨਾ ਹੋਈ। ਸਕੂਲ ਤੋਂ ਇਲਾਵਾ ਵੀ ਕੁਝ ਪ੍ਰੋਬਲਮ ਨੇ, ਜਿਵੇਂ ਸਕਾਈ ਟ੍ਰੇਨ ਦੀ ਡਿਮਾਂਡ ਦੇਰ ਤੋਂ ਐਕਸਟੈਂਡ ਹੋਣ ਦੀ ਉਹ ਨਹੀਂ ਹੋਈ। RCMP ਹੋਵੇ ਜਾਂ ਸਰੀ ਦੀ ਆਪਣੀ ਪੁਲਿਸ ਹੋਵੇ। ਇਸ ਤੋਂ ਇਲਾਵਾ ਹਸਪਤਾਲਾਂ 'ਚ ਕੁਝ ਰਸ਼ ਵਧਿਆ ਹੋਇਆ, ਟ੍ਰੈਫਿਕ ਜੈਮ ਹੈ, ਕੁਝ ਲੋਕਲ ਐਕੋਮੋਡੇਸ਼ਨ ਦੀ ਪ੍ਰੋਬਲਮ ਆ ਰਹੀ ਹੈ ਬਾਹਰੋਂ ਆਉਣ ਵਾਲਿਆਂ ਨੂੰ, ਜਿਹੜੇ ਦੇਰ ਤੋਂ ਹੁਣ ਸਟੂਡੈਂਟ ਬਹੁਤ ਜ਼ਿਆਦਾ ਆ ਗਏ ਆ ਅਤੇ ਐਕੋਮੋਡੇਸ਼ਨ ਮਹਿੰਗੀ ਹੋ ਰਹੀ ਆ। ਇਹ ਸਾਰਿਆਂ ਬਾਰੇ ਕੁਝ ਤੁਸੀਂ ਆਵਾਜ਼ ਉਠਾਓਗੇ ਅੱਗੇ ਜਾ ਕੇ, ਕੀ ਪਲਾਨ ਹੋਊਗੀ ਤੁਹਾਡੀ? ਸੋ ਇਹ ਸਕੂਲ ਬੋਰਡ ਦੀ ਰਿਸਪੌਂਸਿਬਿਲਿਟੀ ਨਹੀਂ ਹੈਗੀ, ਪਰ ਅਸੀਂ ਜ਼ਰੂਰ ਜਿੱਦਾਂ ਕਮਿਊਨਿਟੀ ਕਹੋਗੇ ਉਹਨਾਂ ਦੇ ਨਾਲ ਆਵਾਜ਼ ਉਠਾਵਾਂਗੇ ਕਿ ਕਾਹਦੀ ਲੋੜ ਆ। ਪਰ ਜਿੱਥੇ ਸਕੂਲ ਬੋਰਡ ਹੁੰਦਾ ਆ ਉੱਥੇ ਸਾਡੇ ਕੋਲ ਕੋਈ ਜ਼ਿੰਮੇਵਾਰੀ ਉਸ ਏਰੀਆ ਦੀ ਨਹੀਂ ਹੈਗੀ। ਹਾਂਜੀ, ਪਬਲਿਕ ਲੀਡਰ ਅਸੀਂ ਐਡਵੋਕੇਟ ਜ਼ਰੂਰ ਕਰਾਂਗੇ ਜੋ ਵੀ ਸਾਨੂੰ ਕਮਿਊਨਿਟੀ ਕਹੋਗੇ। ਜੇ ਉਹ ਕਹੋਗੇ ਸਕਾਈ ਟ੍ਰੇਨ ਚਾਹੀਦੀ ਨਹੀਂ ਚਾਹੀਦੀ, ਫਿਰ ਜੋ ਕੁਛ ਗਵਰਨਮੈਂਟ ਕਹੂਗੀ ਉਹ ਅਸੀਂ ਮੁੜ ਕੇ ਦੱਸਾਂਗੇ। ਇਹ ਨਹੀਂ ਕਿ ਇੱਕ ਵਾਰ ਅਸੀਂ ਤੁਹਾਨੂੰ ਪੁੱਛ ਲਿਆ ਤਾਂ ਉਹਨਾਂ ਨੂੰ ਜਾ ਕੇ ਐਡਵੋਕੇਟ ਕੀਤਾ, ਪਰ ਮੁੜ ਕੇ ਜਿਹੜਾ ਜਵਾਬ ਮਿਲਦਾ ਆ ਉਹ ਵੀ ਟਰਾਂਸਪੇਰੈਂਟ ਹੋਊਗਾ ਕਿ ਕੀ ਕਹਿੰਦੇ ਆ। ਤੁਸੀਂ ਨਿੱਜੀ ਤੌਰ 'ਤੇ ਕੀ ਸਮਝੋ, ਸਰੀ ਦੀ ਆਪਣੀ ਪੁਲਿਸ ਹੋਣੀ ਚਾਹੀਦੀ ਆ ਜਾਂ RCMP ਹੋਵੇ? ਇਹ ਬੜਾ ਕੰਪਲੀਕੇਟਿਡ ਕੁਐਸਚਨ ਹੈਗਾ ਆ ਕਿ ਕੀ ਚਾਹੀਦਾ। ਮੈਨੂੰ ਇੰਨਾ ਨੌਲੇਜ ਨਹੀਂ ਪਤਾ ਹੈਗਾ ਕਿ ਜਿਹੜੀ ਇਸ ਵੇਲੇ ਟ੍ਰਾਂਜ਼ੀਸ਼ਨ ਟੀਮ ਹੋਈ ਹੋਇਆ ਉਹ ਕਿੱਥੇ ਪਹੁੰਚੀ ਹੋਇਆ, ਕਿ ਈਵਨ ਪੋਸੀਬਲ ਵੀ ਹੈਗਾ ਜੇ ਡਿਸੀਜ਼ਨ ਚੇਂਜ ਕਰਨਾ ਕਮਿਊਨਿਟੀ ਚਾਹਵੇ। ਪਰ ਇੱਕ ਰਿਪੋਰਟ ਮੈਨੂੰ ਜ਼ਰੂਰ ਪਤਾ ਆ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਆ, ਉਹ ਕਹਿੰਦੇ ਆ ਰੀਜਨਲ ਪੁਲਿਸਿੰਗ ਚਾਹੀਦੀ ਆ। ਬਿਕਾਜ਼ ਜਿਹੜੇ ਫਿਰ ਹੁੰਦੇ ਆ, ਅਗਰ ਚੋਰ ਕਹਿ ਲਓ ਜਾਂ ਅਫੈਂਡਰਸ ਕਹਿ ਲਓ, ਉਹ ਇਹ ਨਹੀਂ ਦੇਖਦੇ ਬਾਉਂਡਰੀ ਕਿ ਤੁਸੀਂ ਸਰੀ 'ਚ ਜਾਂ ਡੈਲਟਾ 'ਚ ਜਾਂ ਵੈਨਕੂਵਰ 'ਚ ਆ। ਉਹ ਸਾਰਿਆਂ ਨੂੰ ਕਮਿਊਨੀਕੇਟ ਕਰਨਾ ਪੈਂਦਾ ਆ। ਤਾਂ ਜਿਹੜੀ ਰੀਜਨਲ ਪੁਲਿਸਿੰਗ ਮਾਡਲ ਆ ਉਹ ਕਹਿੰਦੇ ਆ ਫਿਰ ਇੱਕ ਦੂਏ ਨੂੰ ਸੇਮ ਕਮਿਊਨੀਕੇਸ਼ਨ ਹੁੰਦਾ ਆ ਕਿ ਫਿਰ ਉਹ ਇਕੱਠੇ ਹੋ ਕੇ ਜਿੱਧਰ ਨੂੰ ਵੀ ਜਾਣਾ ਜਾ ਸਕਦੇ ਆ, ਤਾਂ ਕਮਿਊਨੀਕੇਸ਼ਨ 에ਰਰ ਫਿਰ ਘੱਟ ਹੁੰਦੇ ਆ। ਡਾਕਟਰ ਬਲਬੀਰ ਗੁਰਮ ਦੀ ਸਲੇਟ ਵਿੱਚ ਵੱਖ-ਵੱਖ ਭਾਈਚਾਰਿਆਂ ਨਾਲ ਸੰਬੰਧਿਤ 6 ਉਮੀਦਵਾਰ ਹਨ, ਜਿਨ੍ਹਾਂ ਵਿੱਚ ਉਹ ਆਪ ਵੀ ਸ਼ਾਮਲ ਨੇ। ਦੂਸਰੇ ਪੰਜਾਬੀ ਉਮੀਦਵਾਰ ਜੋ ਇਸ ਸਲੇਟ ਵਿੱਚ ਹਨ, ਦਪਿੰਦਰ ਕੌਰ, ਜਿਨ੍ਹਾਂ ਨੂੰ ਡਿੰਪਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਨੇ ਇੱਕ ਵਿਸ਼ੇਸ਼ ਮੁਲਾਕਾਤ ਦੌਰਾਨ ਆਪਣੀਆਂ ਤਰਜੀਹਾਂ ਸਾਂਝਾ TV ਨਾਲ ਸਾਂਝੀਆਂ ਕੀਤੀਆਂ ਅਤੇ ਉਹ ਫਿਕਰ ਵੀ ਜ਼ਾਹਰ ਕੀਤੇ ਜੋ ਕਰਨੇ ਬਣਦੇ ਨੇ ਅਤੇ ਜੋ ਕੁਝ ਉਹ ਅੱਗੇ ਆਉਣ ਵਾਲੇ ਦਿਨਾਂ ਵਿੱਚ ਕਰਨਾ ਚਾਹੁੰਦੇ ਨੇ। ਦਪਿੰਦਰ ਜੀ, ਜਿਹੜੀ ਇਲੈਕਸ਼ਨ ਤੁਸੀਂ ਲੜਨ ਜਾ ਰਹੇ ਹੋ ਸਰੀ ਸਕੂਲ ਡਿਸਟ੍ਰਿਕਟ ਟਰਸਟੀਜ਼ ਦੀ, ਇਹਦੇ 'ਚ ਤੁਹਾਡੀ ਕੀ ਤਰਜੀਹ ਹੈ? ਕੀ ਤੁਸੀਂ ਲੈ ਕੇ ਜਾ ਰਹੇ ਹੋ ਪਲਾਨਿੰਗ ਦਿਲ ਵਿੱਚ ਵੀ ਅਸੀਂ ਇਹ ਕਰਨਾ ਹੈ, ਇਹ ਗਲਤ ਹੋ ਰਿਹਾ, ਇਹਨੂੰ ਬਦਲਣਾ ਹੈ? ਹਾਂਜੀ, ਜਦੋਂ ਆਪਾਂ ਦੇਖੀਏ ਨਾ ਸਕੂਲ ਟਰਸਟੀ ਦਾ ਜੋ ਰੋਲ ਹੁੰਦਾ ਉਹਦੇ ਵਿੱਚ ਫੰਡਿੰਗ ਵੀ ਆ ਜਾਂਦੀ ਆ, ਐਲੋਕੇਸ਼ਨ ਕਿੱਥੇ ਹੋ ਰਹੀ ਆ, ਕਿਹੜੇ ਬੱਚਿਆਂ ਨੂੰ ਜ਼ਿਆਦਾ ਲੋੜ ਹੁੰਦੀ ਆ, ਕਿਹੜੇ ਕੰਸਰਨਸ ਪੇਰੈਂਟਸ ਲੈ ਕੇ ਆ ਰਹੇ ਨੇ, ਸਟਾਫ ਲੈ ਕੇ ਆ ਰਹੀ ਆ, ਤਰ੍ਹਾਂ ਦੀਆਂ ਚੀਜ਼ਾਂ ਇਨਵੋਲਵ ਹੁੰਦੀਆਂ ਨੇ। ਸੋ ਜੋ ਸਾਡਾ ਪਲੈਟਫਾਰਮ ਹੈਗਾ ਉਹਦੇ ਵਿੱਚ ਅਸੀਂ ਹੈਲਥੀਅਰ ਐਂਡ ਸੇਫਰ ਸਕੂਲਸ ਬਣਾਉਣਾ ਚਾਹੁੰਦੇ ਹੈਗੇ ਆ। ਸਾਡੀ ਬੈਕਗਰਾਊਂਡ ਜੋ ਜਿੰਨੇ ਵੀ ਸਾਡੇ ਕੈਂਡੀਡੇਟ ਹੈਗੇ ਨੇ ਬਹੁਤ ਹੀ ਸਟਰੋਂਗ ਆਲਰੇਡੀ ਕਮਿਊਨਿਟੀ ਵਰਕ ਕਰ ਰਹੇ ਨੇ ਐਂਡ ਯੂਥ ਦੇ ਨਾਲ ਵੀ ਕੰਮ ਕਰਦੇ ਨੇ, ਬਾਹਰ ਹੋਰਾਂ ਨਾਲ ਵੀ ਮਿਲਦੇ ਆ, ਤਾਂ ਜੋ ਉਹਨਾਂ ਨੂੰ ਫੀਡਬੈਕ ਮਿਲਦੀ ਆ ਉਸ ਹਿਸਾਬ ਨਾਲ ਅਸੀਂ ਚੱਲਾਂਗੇ। ਅਤੇ ਅੱਗੇ ਜਾ ਕੇ ਵੀ ਸਾਡੀ ਜਿਵੇਂ ਓਪਨ ਡੋਰ ਪਾਲਿਸੀ ਹੋਵੇਗੀ ਕਿ ਜੋ ਕੰਸਰਨਸ ਆਉਂਦੇ ਆ ਉਸ ਹਿਸਾਬ ਨਾਲ ਅਸੀਂ ਡੀਲ ਕਰੀਏ, ਸੋਲੂਸ਼ਨ ਬੇਸਡ ਐਂਡ ਐਕਸ਼ਨ ਬੇਸਡ। ਹੁਣ ਤੱਕ ਤੁਸੀਂ ਪਬਲਿਕ ਨਾਲ ਕੋਈ ਸੰਪਰਕ ਕਰਿਆ ਹੋਊ ਤਾਂ ਪਤਾ ਲੱਗਿਆ ਹੋਊ ਵੀ ਲੋਕ ਕੀ ਦੱਸਦੇ ਆ ਵੀ ਸਾਨੂੰ ਇਹ ਘਾਟ ਰਹਿ ਰਹੀ ਆ ਐਜੂਕੇਸ਼ਨ 'ਚ ਬੱਚਿਆਂ ਦੀ, ਇਹ ਪ੍ਰੋਬਲਮ ਆ ਰਹੀ। ਘਾਟਾਂ ਤਾਂ ਹੁਣ ਕਾਫੀ ਆ, ਕਿਉਂਕਿ ਜੇ ਆਪਾਂ ਪਾਪੂਲੇਸ਼ਨ ਹੀ ਦੇਖੀਏ, ਪਾਪੂਲੇਸ਼ਨ ਨਿਤ ਰੋਜ਼ ਵੱਧ ਰਹੀ ਆ। 1200 ਐਟਲੀਸਟ ਜਿਵੇਂ ਕਹਿ ਲਓ ਵੀ ਬੰਦਾ ਇੱਥੇ ਆ ਰਿਹਾ, ਉਸ ਹਿਸਾਬ ਨਾਲ ਜੋ ਰਿਸੋਰਸਿਸ ਹੈਗੇ ਨੇ ਉਹ ਨਹੀਂ ਸਫੀਸ਼ੀਐਂਟ ਕਈ ਵਾਰੀ ਹੁੰਦੇ ਹੈ ਨਾ, ਕਈ ਵਾਰੀ ਫੰਡਿੰਗ ਨਹੀਂ ਹੁੰਦੀ। ਰੀਜਨ 'ਤੇ ਡਿਪੈਂਡ ਆ ਵੀ ਕਿੱਥੇ ਤੁਸੀਂ ਐਲੋਕੇਟ ਕਰਨਾ ਹੁੰਦਾ ਫੰਡਿੰਗ ਦਾ ਜੋ ਹੁੰਦਾ। ਸ਼ੋਰਟੇਜ ਆਫ ਸਟਾਫ ਬਹੁਤ ਹੁੰਦੀ ਆ, ਸ਼ੋਰਟੇਜ ਸਟਾਫ ਦਾ ਅਸੀਂ ਨਿਤ ਰੋਜ਼ ਸੁਣਦੇ ਹਾਂ ਕਿ ਟੀਚਰਸ ਦੀ ਘਾਟ ਹੈਗੀ ਹੈ, ਜਾਂ ਟੀਚਰਸ ਜੋ ਸਪੋਰਟ ਚਾਹੀਦੀ ਆ ਉਹ ਨਹੀਂ ਹੁੰਦੀ ਹੈਗੀ ਇਨਫ। ਬੱਚਿਆਂ ਦੇ ਲਈ ਜੋ ਲੋੜਵੰਦ ਬੱਚੇ ਹੈਗੇ ਜਿਵੇਂ ਸਪੈਸ਼ਲ ਨੀਡਸ ਵਾਲੇ ਬੱਚੇ, ਉਹਨਾਂ ਦੇ ਲਈ ਰਿਸੋਰਸਿਸ ਨਹੀਂ ਇਨਫ ਕਈ ਵਾਰੀ ਹੁੰਦੇ, ਜਾਂ ਜੇ ਟੀਚਰਸ ਹੁੰਦੀਆਂ ਨੇ EA ਵਾਲੀਆਂ ਉਹਨਾਂ ਨੂੰ ਸਪੋਰਟ
ਘੱਟ ਮਿਲ ਰਹੀ ਹੈਗੀ ਆ, ਮਤਲਬ ਤਰ੍ਹਾਂ ਦੇ ਕੰਸਰਨਸ ਆ ਰਹੇ ਨੇ। ਸਕੂਲ ਦੀ ਗਿਣਤੀ, ਸਕੂਲਾਂ ਦੀ ਗਿਣਤੀ, ਹਾਂਜੀ ਡੈਫੀਨਿਟਲੀ ਸਕੂਲਾਂ ਦੀ ਗਿਣਤੀ ਜਿਸ ਲੋਟ ਮੈਂ ਕਿਹਾ ਵੀ ਪਾਪੂਲੇਸ਼ਨ ਵੱਧ ਰਹੀ ਹੈਗੀ ਆ, ਉਸ ਲੋਟ ਰਿਸੋਰਸ ਨਹੀਂ ਹੈਗੇ। ਸਕੂਲਸ ਵੀ ਰਿਸੋਰਸ ਦੇ ਵਿੱਚ ਹੀ ਗਿਣੇ ਜਾਂਦੇ ਨੇ ਕਿ ਜਦੋਂ ਆਪਾਂ ਬੱਚੇ ਨੂੰ ਸਕੂਲ ਭੇਜਣਾ ਤਾਂ ਕਿਹੜੇ ਸਕੂਲ ਭੇਜਣਾ, ਕਿੱਥੇ ਭੇਜੀਏ, ਬਿਕਾਜ਼ ਆਲਰੇਡੀ ਕਈ ਵਾਰੀ ਇਨਫ ਸੀਟਸ ਨਹੀਂ ਹੁੰਦੀਆਂ, ਜਾਂ ਇੱਕ ਟੀਚਰ ਨੂੰ ਕਲਾਸਰੂਮ ਦੇ ਵਿੱਚ ਬੱਚੇ ਜ਼ਿਆਦਾ ਵੱਧ ਹੁੰਦੇ ਨੇ, ਹੈ ਨਾ। ਸੋ ਉਹ ਚੀਜ਼ਾਂ ਦੇ ਨਾਲ ਟੀਚਰਸ ਵੀ ਬਰਨ ਆਊਟ ਹੋ ਜਾਂਦੀਆਂ ਹੈਗੀਆਂ ਨੇ। ਤਰ੍ਹਾਂ ਦੇ ਕੰਸਰਨਸ ਆ ਰਹੇ ਨੇ, ਅਤੇ ਇਸ ਲੋਟ ਅਸੀਂ ਉਹੀ ਪਲੈਟਫਾਰਮ ਤਿਆਰ ਕੀਤਾ ਹੈਗਾ। ਹੁਣ ਜੇ ਆਪਾਂ ਬੱਚਿਆਂ ਵੱਲ ਸੋਚੀਏ, ਬੱਚਿਆਂ ਦੇ ਕਈ ਵਾਰੀ ਚੀਜ਼ਾਂ ਜੋ ਸੁਣ ਰਹੇ ਹੈਗੇ, ਜਿਵੇਂ ਵੇਪਿੰਗ ਇਨ ਦ ਬਾਥਰੂਮ, ਜਾਂ ਮੈਂਟਲ ਹੈਲਥ ਵੱਲੋਂ ਉਹਨਾਂ ਦੀ ਕੰਪਲੈਕਸਿਟੀਜ਼ ਜੋ ਆ ਰਹੀਆਂ। ਸੋ ਸਾਡੀ ਟੀਮ ਦੇ ਵਿੱਚ ਜਿਵੇਂ ਅਸੀਂ 2 ਰਜਿਸਟਰਡ ਨਰਸਿਸ ਹੈਗੀਆਂ, ਸਾਡਾ ਹੈਲਥ ਕੇਅਰ ਦਾ ਬੈਕਗਰਾਊਂਡ ਕਾਫੀ ਹੈਗਾ, ਇੱਕ ਐਜੂਕੇਸ਼ਨ ਵੱਲੋਂ ਆ, ਇੱਕ ਲੀਡਰਸ਼ਿਪ ਐਂਡ ਕਲੀਨਿਕਲ ਸਕਿੱਲਸ ਵੱਲੋਂ ਆ। ਸੋ ਅਸੀਂ ਅਸੈਸਮੈਂਟਸ ਕਰਕੇ ਸਕੂਲਾਂ ਦੀ ਜੋ ਕੰਸਰਨਸ ਹੈਗੇ ਨੇ ਉਸ ਹਿਸਾਬ ਨਾਲ ਅਸੀਂ ਡੀਲ ਕਰ ਸਕਦੇ ਹੈਗੇ ਹਾਂ। ਇੱਕ ਜਨਤਾ ਨਾਲ ਅਸੀਂ ਵੱਖ-ਵੱਖ ਥਾਵਾਂ 'ਤੇ ਲੋਕਾਂ ਨਾਲ ਕਰਿਆ ਜਾ ਕੇ ਰਾਬਤਾ, ਤੇ ਉਹਨਾਂ ਨੇ ਦੱਸਿਆ ਕਿ ਬਹੁਤੇ ਸਕੂਲਾਂ 'ਚ, ਮੈਕਸੀਮਮ ਸਰੀ ਦੇ ਸਕੂਲਾਂ 'ਚ ਡਰੱਗ ਜਿਹੜੇ ਆ ਪੈਡਲਰ ਉਹ ਸਕੂਲਾਂ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਆ ਅਤੇ ਬੱਚਿਆਂ ਨੂੰ ਡਰੱਗ 'ਤੇ ਲਾ ਰਹੇ ਆ। ਉਹ ਨਹੀਂ ਹੱਲ ਹੋ ਰਿਹਾ ਮਸਲਾ, ਉਹਦੇ ਵਾਸਤੇ ਤੁਹਾਡੇ ਸੋ ਆਬਵੀਅਸਲੀ ਜਦੋਂ ਸਕੂਲ ਟਾਈਮ ਹੁੰਦਾ, ਸਿਕਿਉਰਿਟੀ ਜੋ ਸਕੂਲ ਦੇ ਵਿੱਚ ਹੁੰਦੀ ਹੈ, ਸੁਪਰਵਿਜ਼ਨ ਦੀ ਲੋੜ ਹੁੰਦੀ ਹੈ ਬੱਚਿਆਂ ਨੂੰ, ਜਾਂ ਉਸ ਲੋੜ ਸੈਟਅਪ ਹੋਣੀ ਚਾਹੀਦੀ ਹੈ ਵੀ ਜੋ ਪੈਡਲਰਸ ਹੁੰਦੇ ਆ ਜਾਂ ਜੋ ਇੱਦਾਂ ਦੇ ਬੰਦੇ ਹੁੰਦੇ ਆ ਉਹ ਸਕੂਲ ਵੱਲ ਨਾ ਝਾਕਣ ਜਾਂ ਸਕੂਲ ਦੇ ਆਲੇ ਦੁਆਲੇ ਨਾ ਫਿਰਨ। ਉਹ ਵੀ ਚੀਜ਼ਾਂ ਅਸੈਸ ਕਰਕੇ ਹੀ ਪਤਾ ਲੱਗਦੀਆਂ। ਹੁਣ ਜਿਵੇਂ ਅਸੀਂ ਇਸ ਵਕਤ ਇਹੀ ਕਹਿ ਸਕਦੇ ਹਾਂ ਵੀ ਸਾਨੂੰ ਜੋ ਕੰਸਰਨ ਸਾਡੇ ਅੱਗੇ ਆ ਰਹੇ ਆ, ਅਸੀਂ ਉਹਨਾਂ ਨੂੰ ਫੀਡਬੈਕ ਲੈ ਰਹੇ ਹਾਂ। ਪਰ ਜੇ ਸਾਨੂੰ ਇਲੈਕਟ ਕੀਤਾ ਜਾਵੇ ਤਾਂ ਜਦੋਂ ਅਸੀਂ ਇਲੈਕਟ ਹੋਏ ਤਾਂ ਅਸੀਂ ਬੈਠ ਕੇ ਉਹ ਸਾਰੀਆਂ ਚੀਜ਼ਾਂ ਦੇ ਜੋ ਕਹਿ ਲਓ ਵੀ ਇੱਕ ਤਰ੍ਹਾਂ ਦਾ ਬ੍ਰੇਕ ਡਾਊਨ ਕਰਕੇ ਵੀ ਕਿਹੜੇ ਕੰਸਰਨਸ ਨੇ, ਕਿੱਥੋਂ ਆ ਰਹੇ ਨੇ, ਕਿਹੜੇ ਰੀਜਨ 'ਚੋਂ ਆ ਰਹੇ ਨੇ, ਅਤੇ ਅਸੀਂ ਉਹਦਾ ਹੱਲ ਉਸ ਲੋਟ ਕੱਢ ਸਕਦੇ ਹਾਂ। ਫਿਰ ਸੋਲੂਸ਼ਨ ਰੂਟ ਤੋਂ ਲੱਭਣਾ ਪੈਂਦਾ ਹੁੰਦਾ, ਨਾ ਕਿ ਤੁਸੀਂ ਕਹਿ ਲਓ ਵੀ ਇੱਦਾਂ ਸੁਣ ਕੇ ਤੁਸੀਂ ਕਹਿ ਸਕਦੇ ਵੀ ਅਸੀਂ ਇਸ ਲੋਟ ਆਹ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਜਿਹੜੀ ਵੀ ਕੋਈ ਪ੍ਰੋਬਲਮ ਸੋਲਵ ਕਰਨੀ ਹੁੰਦੀ ਆ ਉਹਦਾ ਰੂਟ ਕਾਜ਼ ਪਹਿਲਾਂ ਪਤਾ ਲੱਗਣਾ ਚਾਹੀਦਾ ਵੀ ਕਾਹਤੋਂ ਹੋ ਰਿਹਾ ਅਤੇ ਕਿਸ ਬੇਸ 'ਤੇ ਹੋ ਰਿਹਾ, ਐਂਡ ਕੀ ਉੱਥੇ ਸੁਪਰਵਿਜ਼ਨ ਘੱਟ ਆ, ਜਾਂ ਵਟ ਇਜ਼ ਹੈਪਨਿੰਗ, ਵਟ ਆਰ ਦ ਫੈਕਟਰਸ ਇਨ ਪਲੇਸ, ਐਂਡ ਜਾਂ ਉੱਥੇ ਜਿਵੇਂ ਕਹਿ ਲਓ ਵੀ ਆਪਾਂ ਪੁਲਿਸਿੰਗ ਕਹਿ ਲਓ ਵੀ ਪੁਲਿਸਿੰਗ ਦੀ ਘਾਟ ਹੈਗੀ ਹੈ, ਵੀ ਪੁਲਿਸ ਨਹੀਂ ਇਨਫ ਉੱਥੇ ਆਲਾ ਦੁਆਲਾ ਹੈਗਾ, ਹੈ ਨਾ, ਗੇੜਾ ਕੱਢਦੀ, ਜੋ ਵਟ ਇਜ਼ ਦ ਰੀਜ਼ਨ ਫॉर दैट। ਸੋ ਜੋ ਚੀਜ਼ਾਂ ਹੁੰਦੀਆਂ ਉਸ ਚੀਜ਼ਾਂ ਨੂੰ ਦੇਖ ਕੇ ਅਸੀਂ ਕਹਿ ਸਕਦੇ ਹੈਗੇ ਹਾਂ ਵੀ ਇੱਦਾਂ ਹੱਲ ਕੱਢ ਸਕਦੇ ਹਾਂ ਅਸੀਂ। ਅਤੇ ਦੂਸਰੀ ਗੱਲ ਮੈਂ ਇਹ ਕਹੂੰਗੀ ਕਿ ਐਟ ਦ ਸੇਮ ਟਾਈਮ ਜਿਹੜੇ ਇੱਦਾਂ ਦੇ ਕੰਸਰਨ ਹੁੰਦੇ ਆ ਆਫਟਰ ਸਕੂਲ ਵੱਧ ਹੁੰਦੇ ਆ, ਬਿਕਾਜ਼ ਆਫਟਰ ਸਕੂਲ ਸੁਪਰਵਿਜ਼ਨ ਨਹੀਂ ਹੁੰਦੀ, ਜਾਂ ਆਫਟਰ ਸਕੂਲ ਕਈ ਵਾਰੀ ਉੱਥੇ ਪੇਰੈਂਟਸ ਨਹੀਂ ਹੁੰਦੇ, ਤਾਂ ਬੱਚੇ ਜਦੋਂ ਉੱਥੇ ਰਹਿ ਜਾਂਦੇ ਹੈਗੇ ਨੇ, ਟੀਚਰਸ ਆਲਰੇਡੀ ਘਰਾਂ ਨੂੰ ਚੱਲ ਜਾਂਦੀਆਂ, ਕਈ ਵਾਰੀ ਉਦੋਂ ਜ਼ਿਆਦਾ ਇੱਦਾਂ ਦੇ ਘਟਨਾ ਆਪਾਂ ਸੁਣੀ ਦੀ ਆ। ਸੋ ਉਹ ਚੀਜ਼ਾਂ ਵੀ ਸਾਨੂੰ ਦੇਖਣੇ ਪੈਣੇ ਵੀ ਆਫਟਰ ਸਕੂਲ ਪ੍ਰੋਗਰਾਮ ਕਿਵੇਂ ਅਸੀਂ ਲਾ ਸਕਦੇ ਹਾਂ, ਵੀ ਜੇ ਹੁਣ ਪੇਰੈਂਟਸ ਨੂੰ ਟਾਈਮ ਲੱਗਦਾ ਸਕੂਲ 'ਚ ਪਹੁੰਚਣ ਨੂੰ, ਉਹ ਕੰਮਾਂ 'ਤੇ ਨੇ ਜਾਂ ਕਿਤੇ ਹੋਰ ਹੈਗੇ ਨੇ, ਵੀ ਕਿਹੜੇ ਪ੍ਰੋਗਰਾਮਸ ਅਸੀਂ ਸੈਟਅਪ ਕਰ ਸਕਦੇ ਹਾਂ ਤਾਂ ਕਿ ਬੱਚੇ ਬਿਜ਼ੀ ਰਹਿਣ ਆਫਟਰ ਸਕੂਲ ਵੀ, ਐਂਡ ਦੈਟ ਵੇ ਇਹੋ ਜਿਹੀਆਂ ਕੰਸਰਨਸ ਘਟਣ। ਇਸ ਤੋਂ ਇਲਾਵਾ ਸਕੂਲਾਂ ਤੋਂ ਹਟ ਕੇ ਆਪਾਂ ਗੱਲ ਕਰਦੇ ਹਾਂ, ਤੁਸੀਂ ਪਬਲਿਕ ਲੀਡਰ ਹੋ ਤਾਂ ਇਸ ਕਰਕੇ ਹੋਰ ਵੀ ਜਿਹੜੀਆਂ ਪ੍ਰੋਬਲਮ ਨਾਲ ਵਾਸਤੇ ਰਹੋਗੇ। ਹਾਂਜੀ, ਜਿਵੇਂ ਸਰੀ 'ਚ ਡਿਮਾਂਡ ਹੋ ਰਹੀ ਹੈ ਕਿ ਸਰੀ ਦੀ ਆਪਣੀ ਪੁਲਿਸ ਹੋਵੇ, RCMP ਤੋਂ ਵੱਖਰਾ ਕੀਤਾ ਜਾਵੇ। ਹਾਂਜੀ, ਹਸਪਤਾਲਾਂ 'ਚ ਰਸ਼ ਹੈ, ਅਕੋਮੋਡੇਸ਼ਨ ਦੀ ਪ੍ਰੋਬਲਮ ਆ ਰਹੀ ਹੈ, ਸਕਾਈ ਟ੍ਰੇਨ ਨੂੰ ਅੱਗੇ ਵਧਾਉਣ ਦੀ ਗੱਲ ਚੱਲ ਰਹੀ ਹੈ, ਇਹਦੇ ਨਾਲ ਗੈਂਗਸਟਰ ਦਾ ਰੌਲਾ ਚੱਲਦਾ ਰਹਿੰਦਾ, ਗੋਲੀ ਚੱਲਦੀ ਰਹਿੰਦੀ ਆ, ਇਹ ਯੰਗਸਟਰ ਤੇ ਟੀਨਏਜਰ ਤੇ ਬਹੁਤ ਇਸ ਚੀਜ਼ ਦਾ ਹਾਂਜੀ ਪੈਂਦਾ। ਇਸ ਸਿਲਸਿਲੇ 'ਚ ਤੁਹਾਡੇ ਕੀ ਵਿਚਾਰ? ਸੋ ਇਹਦੇ ਵਿੱਚ ਹੁਣ ਜਿਵੇਂ ਜਿਹੜੀ ਕਾਉਂਸਲ ਐਂਡ ਮੇਅਰ ਚੁਣਿਆ ਜਾਵੇਗਾ ਨਾ, ਉਹਨਾਂ ਦਾ ਜ਼ਿਆਦਾ ਉਹ ਕਹਿ ਲਓ ਜੁਰਿਸਡਿਕਸ਼ਨ, ਉਹਨਾਂ ਦੇ ਕਹਿ ਲਓ ਵੀ ਜ਼ਿਆਦਾ ਉਹਨਾਂ ਦੀਆਂ ਪਾਲਿਸੀਜ਼ ਜੋ ਹੈਗੀਆਂ ਨੇ ਉਸ ਹਿਸਾਬ ਨਾਲ ਉਹ ਚੱਲਦਾ ਹੁੰਦਾ। ਵੈਸੇ ਸਕੂਲ ਟਰਸਟੀ ਦਾ ਰੋਲ ਕਾਉਂਸਲ ਨਾਲ ਇਹ ਆ ਕਿ ਕਮਿਊਨੀਕੇਸ਼ਨ ਰੱਖਣੀ ਆ, ਇਹ ਦੱਸਣਾ ਹੈਗਾ ਕਿ ਸਕੂਲਸ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਆ। ਫਿਗਰ ਉਹਦੇ ਬਾਰੇ ਕੀ ਸੋਚਦੇ ਜੇ, ਜਨਤਾ ਨੂੰ ਐਜੂਕੇਟ ਕਰਨ ਵਾਸਤੇ ਕੀ ਸੋਚਦੇ ਜੇ, ਟਰਸਟੀ ਦੇ ਰੋਲ ਤੋਂ ਪਾਸੇ ਜਾ ਕੇ ਇੱਕ ਜਨਤਾ ਦੇ ਲੀਡਰ ਦੇ ਤੌਰ ਤੇ? ਜਨਤਾ ਦੇ ਲੀਡਰ ਦੇ ਤੌਰ 'ਤੇ ਆਲ ਦਾ ਟਾਈਮ ਅਸੀਂ ਐਡਵੋਕੇਸੀ ਕਮਿਊਨਿਟੀ 'ਚ ਕਰੀ ਦੀ ਆ ਆਲਰੇਡੀ ਕਾਫੀ। ਅਸੀਂ ਜਿਵੇਂ ਜੋ ਘਟਨਾ ਹੁੰਦੀਆਂ ਨੇ, ਅਸੀਂ ਚਾਹੇ ਸਾਡਾ ਸੋਸ਼ਲ ਮੀਡੀਆ ਪਲੇਟਫਾਰਮ ਆ, ਚਾਹੇ ਹੋਰ ਪਲੇਟਫਾਰਮ ਆ, ਜਿਵੇਂ ਕੋਈ ਪ੍ਰੋਟੈਸਟ ਆ, ਰੈਲੀ ਆ, ਇਸ ਚੀਜ਼ ਦੇ ਉੱਪਰ ਅਸੀਂ ਵੱਧ ਕੇ ਹਿੱਸਾ ਲੈਂਦੇ ਹੁੰਦੇ ਆ। ਸੋ ਉਹ ਚੀਜ਼ਾਂ ਦਾ ਕਹਿ ਲਓ ਵੀ ਸੇਮ ਥਿੰਗ ਜੋ ਮੇਅਰ ਐਂਡ ਕਾਉਂਸਲ ਦੇ ਕਮਿਊਨਿਟੀ ਤੌਰ 'ਤੇ ਚੀਜ਼ਾਂ ਜੋ ਫਾਲਨ ਹੁੰਦੀਆਂ, ਅਸੀਂ ਉਹਨਾਂ ਨੂੰ ਐਡਰੈਸ ਕਰਦੇ ਆ, ਅਵੇਅਰਨੈਸ ਲੈ ਕੇ ਆਉਂਦੇ ਆ। ਕਈ ਵਾਰੀ ਉਹਨਾਂ ਨਾਲ ਮੀਟਿੰਗਸ ਵੀ ਕਰੀ ਦੀਆਂ
ਕੀਤੀਆਂ ਨੇ ਕਿ ਵੀ ਆਹ ਚੀਜ਼ ਹੋ ਰਹੀ ਹੈ ਤੇ ਇਹਦਾ ਹੱਲ ਕੀ ਹੈਗਾ, ਤੁਸੀਂ ਕੀ ਕਰ ਸਕਦੇ ਹੋ ਇਹਦੇ ਵਾਸਤੇ। ਸੋ ਕਮਿਊਨੀਕੇਸ਼ਨ ਤੇ ਕਮਿਊਨਿਟੀ ਇੰਗੇਜਮੈਂਟ ਬੇਸ ਹੁੰਦਾ ਸਾਰਾ ਕੁਝ। I grew up hearing this woman's name in our house. She was in the newspaper. My father, when I said I was coming here today, he wanted to join me. And I said, I'm not sure I can control you. He's that big of a fan. This remarkable woman has been elected to all levels of government, including 5 different ministries, including education. She is the former chair of the Surrey School Board, and she's the only person from BC to be elected to all levels of government. So, ladies and gentlemen, please welcome the living political legend. If I start the applause right now for Penny Pretty. What a fabulous day. Thank you, everybody, for coming, for believing in education, and for being here to support Balbir Gurm and her team. Team Surrey Schools. I like the sound of it because it is a team that helps make education happen. A team of trustees, a team of teachers, importantly, a team of parents. It's all about a team approach to education. I am honored. Where is Balbir, by the way? Oh, there you are, okay. I am honored to stand here today and support the nomination and nominate Balbir Gurm to run for the Surrey School Board, along with her entire quite wonderful team. I want to tell you a little bit about why I do this, why I stand here, because I don't do a lot of these anymore. But I'm here today. I have known Balbir for over 30 years. She is a friend and she is a colleague. She has a perspective about teamwork and education that I think is going to help this team win the 2022 Surrey School Board election. Jim mentioned a minute ago that Balbir is an academic. You know what? That ain't why I'm here. I mean, it's important. It's an accomplishment. I celebrate it. But I'm not standing here to nominate someone who has a doctorate in education without anything else to go with that. That's not what it's about. I'm here because I know the kind of work Balbir does. I want to give you one example. I, by the way, in another life, much earlier, started out my life as a registered nurse. And so Balbir and I have just this little tiny piece in common. But Balbir was named a fellow in the Canadian Academy of Nurses, which is the highest order any nurse in Canada can receive. Now, I want to tell you why I think that's important. I mean, it's a wonderful award and it honors the work, etc. But to me, what it speaks of is a characteristic that Balbir has that sometimes drives me crazy. But she's a driver. She is a driver. If Balbir says she's going to get something done, Balbir is going to get something done, and all of you will be on the list to help her. And if you haven't helped her, she'll be calling you tomorrow to find out why you haven't. And that's important because when you're talking about the future of children's lives, we have to have people who are prepared to speak up, use their voices, and advocate for the students in the Surrey School District. I once heard the definition that a school is
4 walls and a roof with a future inside. And I really like it because that's our future inside. Your children, your grandchildren, my grandchildren, who keep getting older, I can't understand it. But they are our future. As much as people use that phrase, I don't think they stop to know what that really means. One of the reasons I'm supporting this team is I come from a background in certainly living in Surrey and from politics, of working with a diverse group of people, a very diverse group of people. Even the caucus of people from the party I come from, that I look at now are diverse. I have had a look at the recent Surrey School Board photo. I would not suggest to you that they looked like the community I live in. But when I look over here at this table, I see people who look like the community that I live in. That's what I want to see. That's who should be making decisions. Because each of these people, based on their life experience, is going to bring a different perspective. And that's what the school board needs. Different perspectives breed different ideas, breed different opportunities and different possibilities. And I know that that's what this team will do. And I cherish that and I celebrate it. Thank you, with you. I know that one of the things that this team is standing on as one of their values and principles is that our children have the right to be safe at school. Safe in all ways. I don't just mean physically safe. I mean, I do mean that, of course. We see enough stories that it doesn't happen for every child. But I also mean emotionally safe, culturally safe, so that all of each child's differences are celebrated in the classroom. I don't know if you've ever heard the phrase that children are like snowflakes. See, every single snowflake is different. Every single solitary snowflake you would see is different. And every single child we see is different. And they all have their own gifts and talents that they can bring to a classroom, as long as people are prepared to make it a safe place to do that. That's what they will work for. And to have the learning resources in the classroom that will allow teachers to take the time they need with children whose gifts and talents maybe need to draw out a bit. But no child should not be able to share their talents and their gifts with the other children in their classroom. That's depriving the other kids in the classroom. If I can't make it safe for, I shouldn't use names, so I'll just use one of my own grandchildren. If they can't make it safe for Sam to be in this classroom and share his experiences, he's not going to thrive. He's not going to like school, and he's not going to thrive, and he's not going to want to go. He already doesn't really want to go because he's 15, but nevertheless, it's an age thing. You've probably all been through it before. ਸਰੀ ਦੇ ਸਕੂਲਾਂ ਦੀ ਹਾਲਤ ਤੇ ਲੋੜਾਂ ਜਾਣਨ ਬਾਰੇ ਜਦੋਂ ਆਮ ਲੋਕਾਂ ਦੀ ਰਾਏ ਲਈ ਗਈ ਤਾਂ ਵੱਖ-ਵੱਖ ਕਿਸਮ ਦੇ ਵਿਚਾਰ ਸਾਹਮਣੇ ਆਏ। ਕੁਝ ਲੋਕਾਂ ਨੇ ਕਿਹਾ ਕਿ ਸਕੂਲਾਂ ਨੇੜੇ ਡਰੱਗ ਪੈਡਲਰ ਬਹੁਤ ਘੁੰਮਦੇ ਨੇ ਜੋ ਬੱਚਿਆਂ ਨੂੰ ਮਾੜੀਆਂ ਆਦਤਾਂ ਲਾਉਂਦੇ ਨੇ, ਡਰੱਗ ਖਾਣ ਲਾ ਦਿੰਦੇ ਨੇ, ਉਹਨਾਂ ਦੀ ਰੋਕਥਾਮ ਕਰਨ ਦੀ ਲੋੜ ਹੈ। ਤੇ ਕੁਝ ਇੱਕ ਨੇ ਟੀਨਏਜਰਸ ਬਾਰੇ ਚਿੰਤਾ ਪ੍ਰਗਟਾਈ ਕਿ ਉਹਨਾਂ ਦੀ ਸਾਂਭ ਸੰਭਾਲ ਲਈ ਕੋਈ ਖਾਸ ਉਪਰਾਲੇ ਨਹੀਂ ਕੀਤੇ ਜਾ ਰਹੇ। ਸਕੂਲਾਂ ਦੀ ਘੱਟ ਗਿਣਤੀ ਦਾ ਵੀ ਮੁੱਦਾ ਲੋਕਾਂ ਨੇ ਉਠਾਇਆ। Raja, what type of mayor or members for municipal corporation, municipal committees do you expect should be? Yeah, actually, I'm looking for leaders who are bringing a positive influence to the community, who should consider inclusiveness. Definitely, it's not just the different ethnicity, but different age group as well. So that's the one that I'm looking for. And also, I'm looking for leaders who empower the youngsters, who focus on teens. There are a lot of problems within the teens. They are depressed, and especially with the COVID and all. So if at all we can focus youngsters, that would be nice. That's the thing. What are the major issues or social issues
you That- want to be solved? Social issues, if at all I say, the infrastructure as it is, everywhere there's a traffic and, somehow we need to manage it. We need to bring better infrastructure to manage the incoming crowds because more immigrants are coming into play. So if at all we can focus on the infrastructure, that would be good. ਕਿਹੋ ਜਿਹੇ ਤੁਸੀਂ ਸੋਚਦੇ ਹੋ ਵੀ ਹੋਣੇ ਚਾਹੀਦੇ ਆ ਸਾਡੇ MP ਤੇ ਮੈਂਬਰ ਜਿਹੜੇ ਆ ਜਾਂ ਜਿਹੜੇ ਮੇਅਰ ਹੁਣ ਚੁਣੇ ਜਾਣੇ ਆ, ਕਿਸ ਤਰ੍ਹਾਂ ਦਾ ਬੰਦਾ ਹੋਵੇ? ਜਿਵੇਂ ਬਹੁਤ ਸਾਰੇ ਲੋਕ ਧਰਮ ਨਾਲ ਜੋੜ ਲੈਂਦੇ ਆ, ਜਾਤ ਬਰਾਦਰੀ ਨਾਲ ਜੋੜ ਲੈਂਦੇ ਆ, ਇਸ ਵੱਲ ਤੇ ਤੁਹਾਡਾ ਕੀ ਰਾਏ ਆ? ਜੇ ਇੱਥੋਂ ਦਾ ਦੇਖੋਗੇ ਜੀ, ਇੱਥੇ ਥੋੜ੍ਹਾ ਜਿਹਾ ਆਪਾਂ ਜਾਤ ਬਰਾਦਰੀਆਂ ਤੋਂ ਸਾਈਡ 'ਤੇ ਹੈਗੇ ਆ, ਬਟ ਸਮਹਾਓ ਜ਼ੋਰ ਬਹੁਤ ਲਾਉਂਦੇ ਆ ਕਿ ਲਿੰਕ ਕਰ ਦਈਏ, ਬਟ ਇੱਥੇ ਲੋਕ ਸੋਚਣ ਵਾਲੇ ਹੈਗੇ ਆ, ਮੁੱਦਿਆਂ ਬਾਰੇ ਪਤਾ ਨਾ ਉਹਨਾਂ ਨੂੰ, ਬਟ ਉਹ ਘੱਟ ਜਾਂਦੇ ਉੱਧਰਲੇ ਪਾਸੇ। ਇਨਫਲੂਐਂਸ ਹੈਗਾ ਆ ਇਹਨਾਂ ਚੀਜ਼ਾਂ ਦਾ, ਜਾਤ ਬਰਾਦਰੀ ਦਾ, ਭਾਈਚਾਰੇ ਦਾ, ਬਟ ਇੰਨਾ ਜ਼ਿਆਦਾ ਨਹੀਂ ਹੈਗਾ ਜੇ ਆਪਾਂ ਕੰਪੇਅਰ ਕਰੀਏ ਪੰਜਾਬ ਨਾਲ। ਕਿਹੋ ਜਿਹੇ ਮੁੱਦੇ ਤੁਸੀਂ ਸਮਝਦੇ ਹੋ ਵੀ ਇੱਥੇ ਇਸ਼ੂ ਹੈਗੇ ਜਿਹੜੇ ਉਹਨਾਂ ਦੇ ਅੱਗੇ ਰੱਖਣੇ ਚਾਹੀਦੇ ਆ ਵੀ ਇਹ ਠੀਕ ਕਰੋ? ਮੁੱਦੇ ਸਰੀ ਦੇ ਪਾਰਟੀਕੂਲਰਲੀ ਸਕੂਲਿੰਗ ਹੈ, ਗੈਂਗ ਵਾਰਸ ਨੇ, ਡਰੱਗਸ ਨੇ ਜਿਹੜੀਆਂ ਹਾਈ ਸਕੂਲਾਂ ਦੇ ਆਸੇ-ਪਾਸੇ ਨਾਰਮਲੀ ਦੇਖਦੇ ਹਾਂ ਆਪਾਂ, ਰਾਈਟ। ਫੋਰ ਐਗਜ਼ਾਮਪਲ ਜੋ ਮੈਂ ਘਰ ਲੈਣਾ ਸੀਗਾ ਤਾਂ ਮੈਂ ਸਕੂਲਾਂ ਦੀ ਰੇਟਿੰਗ ਦੇਖ ਰਿਹਾ ਸੀਗਾ, ਤਾਂ ਲਿਸਟ ਆਊਟ ਹੋ ਕੇ ਮੇਰੇ ਕੋਲ ਸਿਰਫ ਸਾਰੀ ਸਿਟੀ 'ਚੋਂ 3 ਏਰੀਏ ਬਚੇ ਜਿਹੜੇ ਸਕੂਲ ਮੈਂ ਸੋਚਦਾ ਸੀ ਕਿ ਇਹਨਾਂ ਸਕੂਲਾਂ ਦੇ ਵਿੱਚ ਜਵਾਕ ਪੜ੍ਹ ਸਕਦੇ ਆ, ਰਾਈਟ। ਸਰੀ ਸਕੂਲ ਦੀ ਆਪਾਂ ਗੱਲ ਕਰ ਰਹੇ ਹਾਂ, ਪ੍ਰਾਈਵੇਟ ਦੀ ਨਹੀਂ ਗੱਲ ਕਰ ਰਹੇ, ਰਾਈਟ। ਸੋ ਸਕੂਲਾਂ ਦੀ ਰੇਟਿੰਗ ਸੀਗੀ, ਸੋ ਬਾਕੀ ਸਾਰਿਆਂ ਦੇ ਆਸੇ-ਪਾਸੇ ਜਦੋਂ ਆਪਾਂ ਦੇਖਦੇ ਹਾਂ, ਸੋ ਮਤਲਬ ਮੇਰੇ ਕੋਲ ਸਿਰਫ 3 ਏਰੀਏ ਸੀਗੇ ਘਰ ਬਾਏ ਕਰਨਾ ਮੈਂ ਜਿੱਥੇ, ਬਟ ਉਹ ਏਰੀਏ ਵਧੀਆ ਨੇ, ਉਹ ਲਿਮਿਟ ਤੋਂ ਬਾਹਰ ਹੋ ਜਾਂਦੇ ਆ। ਸੋ ਇਹ ਮੁੱਦੇ ਨੇ ਸਾਰੇ ਕੀ ਹੋ ਰਿਹਾ। ਸੈਕਿੰਡ, ਪੁਲਿਸਿੰਗ ਦਾ ਇਸ਼ੂ ਹੈਗਾ। ਮੇਰੇ ਪਰਸਨਲ ਵਿਊ 'ਚ RCMP ਨਹੀਂ ਹੋਣੀ ਚਾਹੀਦੀ। ਰੀਜ਼ਨ ਬੀਇੰਗ ਮੇਰਾ ਪਰਸਨਲ ਕਹਿ ਲਓ ਜਾਂ ਮੇਰੇ ਫਰੈਂਡ ਦਾ ਸੀ ਇਸ਼ੂ ਹੋਇਆ ਸੀਗਾ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬੀ ਕਮਿਊਨਿਟੀ ਕੀ ਬੋਲਦੇ ਨੇ ਜਾਂ ਕੀ ਇਹਨਾਂ ਦੇ ਹੈਗੇ ਨੇ, ਐਂਡ ਉਹਨਾਂ ਨੇ ਹੁਣ ਜਿੱਦਾਂ ਅੰਮ੍ਰਿਤ ਛਕਿਆ ਹੋਇਆ ਸੀ, ਪੁਲਿਸ ਵਾਲੇ ਉਹਨੂੰ ਕਹਿ ਰਹੇ ਸੀ ਕਿ ਨਹੀਂ ਹੈਗੇ। ਸੋ ਸਰੀ ਦੇ ਵਿੱਚ ਪਾਰਟੀਕੂਲਰਲੀ ਸਰੀ ਦੀ ਪੁਲਿਸਿੰਗ ਹੋਣੀ ਚਾਹੀਦੀ ਹੈ, ਜਿਹੜੀ ਇੱਥੋਂ ਦੇ ਲੋਕਾਂ ਨੂੰ, ਜੋ ਪਾਪੂਲੇਸ਼ਨ ਹੈ, ਉਹ ਉਸ ਸਿੱਖੀਜ਼ਮ ਬਾਰੇ ਵੀ ਉਹਨਾਂ ਨੂੰ ਆਈਡੀਆ ਹੋਵੇ। RCMP ਰੱਖਣੀ ਹੈ ਰੱਖੋ, ਬਟ ਉਹਨਾਂ ਨੂੰ ਦੱਸੋ ਨਾ ਕਿ ਕਿਹੋ ਜਿਹੇ ਲੋਕ ਰਹਿੰਦੇ ਨੇ ਜਾਂ ਕੀ ਉਹਨਾਂ ਦਾ ਇਸ਼ੂਜ਼ ਨੇ, ਜਾਂ ਉਹ ਕੀ ਉਹਨਾਂ ਦਾ ਪਹਿਰਾਵਾ ਕੀ ਹੈ, ਜਾਂ ਇਹ ਚੀਜ਼ਾਂ ਨੋਰਮਲ ਨੇ ਉਹਨਾਂ ਦੇ ਕਲਚਰ 'ਚ। ਸੋ ਉਹ ਚੀਜ਼ ਮੁੱਦਾ ਵੀ ਹੈਗਾ। ਐਂਡ ਬਟ ਸਕੂਲਿੰਗ ਦਾ ਅਤੇ ਸੈਕਿੰਡ ਆਪਣਾ ਜਿਹੜਾ ਡਰੱਗਸ ਦਾ ਅਤੇ ਗੈਂਗ ਵਾਰ ਦਾ, ਕਿ ਜੇ ਉਹ ਨਿਊਜ਼ ਦੇਖਦੇ ਹਾਂ ਐਵਰੀ ਡੇ ਸ਼ੂਟਿੰਗ ਹੁੰਦੀ ਹੈ, ਐਵਰੀ ਡੇ। ਸੋ ਇਹ ਮੇਨ ਇਸ਼ੂਜ਼ ਨੇ।